ਲਓ ਭਈਆ ਦੇਖ ਲਓ ਮਨੂ, ਅਤੇ ਇੱਧਰ ਦੇਖੋ ਆਹ ਚੰਬਾ ਦਾ ਡਾਕੂ ਬਣਿਆ। ਦਿਖਾਈ ਮੈਨੂੰ ਫਿਰ ਆਹ ਕੀ ਬਣਿਆ ਚੰਬਾ ਦਾ ਡਾਕੂ, ਹੈ ਉੱਪਰ ਹੈੱਡਫੋਨ ਲਾਏ ਹੋਏ ਆ, ਚੰਬਾ ਦਾ ਡਾਕੂ ਬਣਿਆ ਹੋਇਆ। ਇੱਧਰ ਚੱਲ ਰਹੀ ਹੈ ਸਫਾਈ। ਓ ਹੈਲੋ, ਕੀ ਕਰਦਾ? ਸਿੱਧੂ ਦੇ ਗਾਣੇ ਸੁਣਦਾ ਫਿਰਦਾ, ਹੈ ਹੈ ਅਨਲਿਮਿਟਡ ਚੱਲਦੇ ਆ, ਵੈਰ ਨਹੀਂ ਹੈ। ਇੱਥੇ ਰੱਖ, ਇੱਥੇ ਰੱਖ ਬੈਲਟ, ਆ ਮੂੰਹ ਤਾਂ ਨਾ ਮਾਰ ਲਈ। ਹਾਂਜੀ ਵੀਰੇ, ਜਿਵੇਂ ਤੁਸੀਂ ਹੁਣੇ ਦੇਖਿਆ ਕਿ ਮੈਂ ਘਰ ਮੁੰਡੇ ਦੀ ਵੀਡੀਓ ਬਣਾ ਰਿਹਾ ਸੀਗਾ, ਗੱਬਰ ਬਣੀ ਘੁੰਮਦਾ ਸੀਗਾ, ਅਤੇ ਉਸ ਤੋਂ ਬਾਅਦ ਫਿਰ ਮੈਂ ਸਿੱਧਾ ਪਹੁੰਚ ਗਿਆ ਹੁਣ ਸਰਹੰਦ। ਅਤੇ ਮੈਂ ਸਰਹੰਦ ਕੀ ਕਰਨ ਆਇਆ, ਮੈਂ ਇੱਕ ਪੇਸ਼ੈਂਟ ਨੂੰ ਦਵਾਈ ਦੇਣ ਵਾਸਤੇ ਆਇਆ ਸੀਗਾ। ਪੇਸ਼ੈਂਟ ਹੋ ਗਿਆ ਬਹੁਤ ਜ਼ਿਆਦਾ ਲੇਟ, ਟਾਈਮ 10 ਵਜੇ ਦਾ ਸੀਗਾ, ਪਰ ਹੁਣ ਵੱਜ ਗਏ ਆ 12:30। 12:30 ਵਜੇ ਤੱਕ ਬਾਈ ਮੈਂ ਇੱਥੇ ਖੜ੍ਹਿਆ ਵਾਂ। ਇਹ ਹੁੰਦੀ ਹੈ ਡਿਲੀਵਰੀ ਬੋਆਏ ਦੀ ਜ਼ਿੰਦਗੀ। ਅਤੇ ਦੇਖ ਲਓ ਇੰਨੀ ਗਰਮੀ ਆ, ਔਰ ਮੇਰੀ ਸ਼ਰਟ ਵੀ ਅੰਦਰੋਂ ਗਿੱਲੀ ਹੋ ਰਹੀ ਆ, ਹਜੇ ਬਾਹਰੋਂ ਨਹੀਂ ਪਤਾ ਲੱਗਦਾ, ਦੇਖੋ ਤੁਹਾਨੂੰ ਥੋੜ੍ਹਾ ਮਹਿਸੂਸ ਹੋ ਰਿਹਾ ਹੋਣਾ। ਉਹਦੇ ਛਿੱਟੇ ਛਿੱਟੇ ਦਾਗ ਜੇ ਦਿਖ ਰਹੇ, ਇਹ ਸਾਰੇ ਉਹੀ ਆ ਪਸੀਨੇ ਵਾਲੇ। ਅਤੇ ਬਾਈ ਗਰਮੀ ਇੰਨੀ ਜ਼ਿਆਦਾ, ਹੁੰਮਸ ਹੋ ਰਹੀ ਹੈ, ਜ਼ਮੀਨ 'ਚੋਂ ਭੜਾ ਨਿਕਲ ਰਹੀ ਪਈ ਆ ਪੂਰੀ, ਅਤੇ ਅੱਗ ਵਰਗੀ ਗਰਮੀ ਹੈ। ਵੈਸੇ ਪਹਿਲਾਂ ਨਾਲੋਂ ਥੋੜ੍ਹੀ ਜਿਹੀ ਘਟੀ ਹੋਈ ਹੈ, ਬਾਕੀ ਇਹਦੇ ਬਾਰਿਸ਼ ਦਾ ਮੌਸਮ ਹੈ, ਤੁਹਾਨੂੰ ਪਤਾ ਬਾਰਿਸ਼ ਦੇ ਮੌਸਮ 'ਚ ਭਾਦੋਂ ਦੇ ਮਹੀਨੇ 'ਚ ਕੀ ਕੁਛ ਹੁੰਦਾ, ਬਹੁਤ ਜ਼ਿਆਦਾ ਯਾਰ ਗਰਮੀ ਹੋਈ ਪਈ ਆ। ਹੁਣ ਪੇਸ਼ੈਂਟ ਨੂੰ ਦਵਾਈ ਦੇਣੀ, ਉਸ ਤੋਂ ਬਾਅਦ ਔਫਿਸ ਪਹੁੰਚਣਾ। ਇਹ ਆ ਸਾਡੀ ਜਿਹੜੀ ਡਿਲੀਵਰੀ ਬੋਆਏ ਦੀ ਜ਼ਿੰਦਗੀ ਹੁੰਦੀ ਹੈ, ਇੱਦਾਂ ਦੇਖ ਲਓ ਐਨੀ ਸੰਘਰਸ਼ ਭਰੀ ਹੁੰਦੀ ਆ। ਲੋਕ ਸੋਚਦੇ ਆ ਕਿ ਡਿਲੀਵਰੀ ਬੋਆਏ ਪਤਾ ਨਹੀਂ ਕੀ ਕੁਛ ਕਰਦੇ ਰਹਿੰਦੇ ਆ, ਵਿਹਲੇ ਹੀ ਤਾਂ ਰਹਿੰਦੇ ਆ, ਇਹ ਕੀ ਕਰਦੇ ਆ, ਕੁਛ ਨਹੀਂ ਕਰਦੇ। ਪਰ ਬਾਈ ਜਿਹੜਾ ਬੰਦਾ ਕੰਮ ਕਰਦਾ ਨਾ, ਪਤਾ ਉਹਨੂੰ ਹੀ ਹੁੰਦਾ ਵਾ ਕਿ ਉਹ ਕੀ ਕਰਦਾ ਕੀ ਨਹੀਂ ਕਰਦਾ। ਅਸੀਂ ਸਿਰਫ ਦੇਖ ਕੇ ਸਵਾਦ ਲੈ ਸਕਦੇ ਹਾਂ, ਗਾਲਾਂ ਕੱਢ ਸਕਦੇ ਹਾਂ, ਕੁਛ ਵੀ ਕਰ ਸਕਦੇ ਹਾਂ, ਲੇਕਿਨ ਬਾਈ ਜ਼ਿੰਦਗੀ ਤਾਂ ਜ਼ਿੰਦਗੀ ਆ ਨਾ ਬਾਈ, ਜਿਉਣੀ ਤਾਂ ਪੈਂਦੀ ਹੈ। ਅਤੇ ਜ਼ਿਆਦਾ ਮੈਂ ਚਲੋ ਇੱਦਾਂ ਦੀਆਂ ਗੱਲਾਂ ਨਹੀਂ ਕਰਦਾ, ਤੁਹਾਡਾ ਮੂਡ ਨਹੀਂ ਖਰਾਬ ਕਰਦਾ, ਮੈਂ ਇੰਜੋਏ ਵੀ ਆਪਾਂ ਕਰਾਂਗੇ। ਅਤੇ ਫਿਲਹਾਲ ਮੈਂ ਅਜੇ ਸਰਹੰਦ ਬੱਸ ਸਟੈਂਡ ਜਿਹੜਾ ਬਾਈਪਾਸ ਵਾਲਾ ਉੱਥੇ ਖੜ੍ਹਿਆ ਵਾਂ, ਹੁਣ ਪੇਸ਼ੈਂਟ ਆ ਰਿਹਾ ਪਟਿਆਲੇ ਤੋਂ, ਉਹਨੂੰ ਦਵਾਈ ਦੇ ਕੇ ਫਿਰ ਆਪਾਂ ਚੱਲਣਾ ਔਫਿਸ, ਠੀਕ ਹੈ ਜੀ? ਆਪਾਂ ਉੱਥੇ ਮਿਲਦੇ ਹੁਣ ਆਪਾਂ। ਹਾਂਜੀ ਵੀਰੇ, ਹੁਣ ਦੇਖੋ ਜੀ ਪਾਰਕ ਦਾ ਨਜ਼ਾਰਾ, ਹੈ ਦੇਖ ਰਹੇ ਹੋ, ਵਧੀਆ ਲੱਗ ਰਿਹਾ ਨਾ। ਅਤੇ ਬਾਈ ਮੈਂ ਪਹੁੰਚ ਗਿਆ ਹੁਣ ਮੋਹਾਲੀ, ਕਿਉਂਕਿ ਜਦੋਂ ਸਰਹੰਦ ਮੈਂ ਦਵਾਈ ਫੜਾਈ ਹੈ, ਉਸ ਤੋਂ ਬਾਅਦ ਮੈਂ ਹੋ ਗਿਆ ਸਿਵਲ ਤੋਂ ਫ੍ਰੀ, ਅਤੇ ਰਸਤੇ 'ਚ ਕੁਛ ਵੀ ਨਹੀਂ ਸੀ ਦਿਖਾਉਣੇ ਨੂੰ, ਕਿਉਂਕਿ ਹਵਾ ਬਹੁਤ ਜ਼ਿਆਦਾ ਤੇਜ਼ ਚੱਲ ਰਹੀ ਹੈ, ਨਾ ਬੋਲਿਆ ਵਿੱਚ ਵਿੱਚ ਪਤਾ ਲੱਗਣਾ ਸੀ, ਅਤੇ ਨਾ ਕੁਛ ਮੈਂ ਦੱਸ ਸਕਦਾ ਸੀ ਤੁਹਾਨੂੰ, ਨਾ ਤੁਹਾਨੂੰ ਸੁਣਨਾ ਸੀ। ਇਸ ਕਰਕੇ ਮੈਂ ਹੁਣ ਸਿੱਧਾ ਉਰੇ ਪਹੁੰਚ ਗਿਆ ਮੋਹਾਲੀ। ਮੋਹਾਲੀ ਇੱਥੇ ਬੈਠ ਕੇ ਪਾਰਕ ਵਿੱਚ ਆਰਾਮ ਨਾਲ ਲੰਚ ਕਰ ਲਿਆ, ਲੰਚ ਕਰਨ ਤੋਂ ਬਾਅਦ ਹੁਣ ਸਿੱਧਾ ਜਾਣਾ ਆਪਾਂ ਔਫਿਸ, ਔਫਿਸ ਦਾ ਵਰਕ ਨਿਬੇੜਦੇ ਹਾਂ, ਅਤੇ ਸ਼ਾਮ ਨੂੰ ਮਿਲਦੇ ਹਾਂ ਤੁਹਾਨੂੰ, ਠੀਕ ਹੈ ਜੀ? ਬਣੇ ਰਹੋ ਵਲੌਗ ਦੇ ਨਾਲ, ਔਰ ਜਿਹਨੇ ਹਜੇ ਤੱਕ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਅਤੇ ਬਾਈ ਸਬਸਕ੍ਰਾਈਬ ਜ਼ਰੂਰ ਕਰ ਲਿਓ, ਅਤੇ ਯਾਰ ਜਲਦੀ ਜਲਦੀ ਮੇਰਾ ਵਾਚ ਟਾਈਮ ਵੀ ਪੂਰਾ ਕਰਵਾ ਦਿਓ, ਠੀਕ ਹੈ ਜੀ? ਮਿਲਦੇ ਹਾਂ ਆਪਾਂ ਹੁਣ ਥੋੜ੍ਹੀ ਦੇਰ ਤੱਕ। ਓ ਮਾਈ ਗੋਡ, ਓ ਮਾਈ ਗੋਡ, ਅੱਜ ਪਾਇਆ ਭਿੰਦੀ ਨੇ ਨਵਾਂ ਡਰੈਸ, ਨਵੀਂ ਡਰੈਸ ਪਾਈ ਆ ਬਾਈ ਅੱਜ, ਅਤੇ ਮਨੂ ਨੇ ਵੀ, ਅਤੇ ਮੈਂ ਵੀ ਵੀਰੇ ਲਾਲੇ ਪਾਈ ਹੋਈ ਆ। ਇਹ ਵੀਰੇ ਉਹ ਪਿਛਲੀ ਵੀਡੀਓ ਹੀ ਆ, ਕੰਟੀਨਿਊ ਆ ਜਿਹੜੀ ਸਰਹੰਦ ਵਾਲੀ ਆ। ਅਤੇ ਮੈਂ ਘਰ ਪਹੁੰਚਿਆ ਸੀਗਾ ਹੁਣੇ ਹੀ, ਸਮੋਸੇ ਲੈ ਕੇ, ਇਹਨੂੰ ਕਹਿੰਦਾ ਮੈਂ ਸਮੋਸੇ ਖਾਣੇ ਆ, ਸਮੋਸੇ ਲੈ ਕੇ ਆਇਆ ਇਹਦੇ ਵਾਸਤੇ। ਦੇਖ ਕਿੱਦਾਂ ਦੇਖਦਾ ਉਹ, ਤੇਰੀ ਸਿੱਧੂ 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 ਕਿੱਥੇ ਗਿਆ ਸਿੱਧੂ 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 ਸਿੱਧੂ, ਉਹ ਅਨਲਿਮਿਟਡ ਚੱਲਦੇ ਆ ਵੈਰ ਨਹੀਂ, ਹੈ ਨਾ ਬਾਈ? ਤਾਂ ਹਸੀ ਮਖੌਲ ਤਾਂ ਚੱਲਦੇ ਰਹਿੰਦੇ, ਗਾਣੇ ਸ਼ਾਣੇ ਚੱਲਦੇ ਰਹਿੰਦੇ ਆ। ਅਤੇ ਯਾਰ ਇਹਦੀ ਮੋਟਰਸਾਈਕਲ ਦੀ ਨਾ ਚੈਨ ਬਹੁਤ ਜ਼ਿਆਦਾ ਢਿੱਲੀ ਆ, ਹੁਣ ਇਹਦੀ ਚੈਨ ਟੈਡ ਕਰਨੀ ਆ। ਅਤੇ ਅੱਜ ਕਿੱਥੇ ਜਾ ਰਹੇ ਹਾਂ? ਅੱਜ ਆ ਰਿਹਾ ਮੈਂ ਕਿਤੇ ਹੋਰ ਪਾਸੇ, ਮਾਰਕੀਟ ਦੇ ਵਿੱਚ ਜਾਣਾ ਯਾਰ, ਕੋਈ ਕੰਮ ਆ ਬਹੁਤ ਜ਼ਰੂਰੀ, ਉਹ ਕਰਕੇ ਆਉਣਾ ਵਾ, ਅਤੇ ਉਹ ਕਰਦੇ ਆ ਫਿਰ ਆ ਜਾਣਾ ਮੁੜ ਕੇ ਜਿਹੜਾ ਘਰ। ਅਤੇ ਅੱਜ ਮੈਂ ਵੀਡੀਓ ਸ਼ਾਇਦ ਹੀ ਬਣਾਊਂਗਾ, ਜੇ ਬਣਾ ਵੀ ਲਈ ਤਾਂ ਤੁਹਾਨੂੰ ਦਿਖਾ ਦੂੰਗਾ ਜੋ ਕੁਛ ਵੀ ਕਰਦਾ।
ਅੱਜ ਮੇਰੇ ਵੀਡੀਓ ਬਣਾਉਣ ਦਾ ਬਿਲਕੁਲ ਮੂਡ ਨਹੀਂ ਸੀ। ਇਹ ਵੀਡੀਓ ਪਿਛਲੀ ਸੀਗੀ, ਮੈਂ ਕਿਹਾ ਚੱਲ ਕੰਟੀਨਿਊ ਕਰ ਲੈਂਦੇ ਹਾਂ। ਬਸ ਹੁਣੇ ਦਾ ਆਪਾਂ ਕਰਦੇ ਵੀਡੀਓ ਦਾ ਐਂਡ। ਹੋਪ ਕਰਦਾ ਤੁਹਾਨੂੰ ਇਹ ਸਰਹੰਦ ਵਾਲੀ ਜਿਹੜੀ ਸੀਰੀਅਲ ਸੀਗੀ ਅੱਜ ਤੱਕ ਦੇ ਵਿੱਚ ਚੰਗੀ ਲੱਗੀ ਹੋਣੀ ਹੈ, ਕਿ ਸਾਡੀ ਜ਼ਿੰਦਗੀ 'ਚ ਕਿੰਨਾ ਸਟਰਗਲ ਹੁੰਦਾ, ਜਿਹੜੇ ਡਿਲੀਵਰੀ ਬੋਆਏ ਹੁੰਦੇ ਉਹਦੀ ਕਿੰਨੀ ਜ਼ਿੰਦਗੀ ਔਖੀ ਹੁੰਦੀ ਹੈ। ਕਿਤੇ ਵੇਟ ਕਰਨੀ, ਸਮਾਨ ਦੇਣਾ, ਅਤੇ ਅਗਲੇ ਨੂੰ ਜੇ ਨਾ ਪਸੰਦ ਆਇਆ ਫਿਰ ਵਾਪਸ ਲੈ ਕੇ ਜਾਣਾ, ਬਾਈ ਬਹੁਤ ਕੁਛ ਹੁੰਦਾ ਵਾ ਯਾਰ ਇਹਦੇ ਵਿੱਚ। ਅਤੇ ਹੋਪ ਕਰਦਾ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਣੀ, ਇਹਨੂੰ ਵਧੀਆ ਲੱਗੀ ਹੈ ਤਾਂ ਲਾਈਕ ਜ਼ਰੂਰ ਕਰਿਓ, ਚੈਨਲ 'ਤੇ ਨਵੇਂ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਵਿੱਚ, ਦੱਸ ਦਾਂਗੇ ਜੀ। ਬਾਏ।